जस पंजाबी देखते हुए सारे दर्शकों मेरे वालों प्यार भरी सत श्री अकाल तुहाडा स्वागत प्रोग्राम लॉ गाइड लाइव दे विच एंड ऑफकोर्स ये प्रोग्राम हर हफ्ते तुहाडे नाल पेश करते हैं बिल्कुल लाइव सारे तुहाडे लीगल मसलियां नू कवर करन लई एंड ऑफकोर्स लॉ गाइड प्रोग्राम दे विच जिस तरह हर हफ्ते जुड़ते हैं इस हफ्ते भी जुड़े हैं साडे नाल अटॉर्नी एट लॉ जसप्रीत सिंह कैलिफोर्निया तो जसप्रीत जी तुहाडा प्रोग्राम दे विच स्वागत सत श्री अकाल इमिग्रेशन लैके कोई चीज चेंज होंदी है कोई डेट चेंज हो जाती है सो ओदे नाल ही शुरुआत करते हैं इस हफ्ते तुसी की अपडेट साडे नाल शेयर कर सकते हो हाँ जी स्मिता जी एक तां जिहड़ी इमीग्रेशन कोर्ट्स ने जिहड़ी अज तक नहीं ओपन हुई जिस तरह के न्यूयॉर्क दी इमीग्रेशन कोर्ट्स है वह इन्होंने अक्टूबर के एंड तक 30 अक्टूबर तक अजे नहीं ओपन हो गई तो फिर जाके नवंबर देखते हैं भी की होंगे बाकी जिहड़ियां कोर्ट्स ओपन भी हो गई हैं जिवें कैलिफोर्निया दी ओपन हुई हैं होर सारिया न्यू जर्सी दी होर जगह से उन्होंने भी जिहड़ियां पहलियां मास्टर हियरिंग डेट्स वगैरह होंदियां उन्होंने सारिया नूं पोस्टपोन ही कर रहे अगले साल लई जी जिहड़ियां फाइनल डेटा ने इंडिविजुअल जिन्हों कहिंदे आ उह करा रहे आ दूसरी सैलम ऑफिस ने सिटीजनशिप ग्रीन कार्ड इंटरव्यू से जाने मेडिकल डिसेबिलिटी इंटरप्रेटर इंटरप्रेटेशन जी अगले साल ऑब्वियसली तुहाडा मतलब यही है इलेक्शन तो बाद देखते हैं किस तरह यह चीज़ चेंज होंगी ऑफकोर्स प्रेजिडेंट ट्रंप की एडमिनिस्ट्रेशन ने इमीग्रेशन लैके काफ़ी क्लीयरली अपना स्टैंड अपनी पोजिशन दिखाई है आप भी कह सकते हैं पिछले कुछ महीनों कोविड में लैके उस चीज़ में होर भी इन्होंने वधाया है इमीग्रेशन से रिस्ट्रिक्शन मैं थोड़ी जी ये बारे गल करना चाहती हाँ बिकॉज ऑफकोर्स एग्जैक्टली 2 हफ्ते रह गए है इस कंट्री दे फेडरल प्रेजिडेंशियल इलेक्शन दे विच जसप्रीत जी लाइक तुहानू किस तरह लग रहा है इस वेले इन्नी ज़्यादा अर्ली वोटिंग तुहानू की लग रहा है कि इलेक्शन किस पासे जाऊगा जिहड़ी जिहड़े हुण ट्रेंड्स ने जां जिहड़ियां हुण पोल्स आ रहियां ने हुण पोल्स भी जिहड़ियां ने ओह भी जिहड़ियां बड़ियां कॉशियस ने क्योंकि पहला जो लास्ट टाइम होया कि दी वेले ओह ऐसी जिहड़े ਜਿਹੜੇ ਪੋਲਸਟਰ ਨੇ ਉਹ ਇੰਨੀ ਮਿਸਟੇਕ ਨਹੀਂ ਕਰਨਾ ਚਾਹੁੰਦੇ ਤੇ ਉਹ ਸਾਰਿਆਂ ਦਾ ਨਿਚੋੜ ਇੱਕੋ ਹੀ ਆ ਕਿ ਜੋ ਬਾਈਡਨ ਅੱਗੇ ਜਾ ਰਹੇ ਨੇ ਤੇ ਕਿਸੇ ਪੋਲ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਜਾ ਰਿਹਾ ਕਿਸੇ ਥੋੜਾ ਜਿਹਾ ਘੱਟ ਆ ਪਰ ਹਰੇਕ ਪੋਲ ਹੀ ਇਹ ਕਹਿ ਰਹੀ ਆ ਕਿ ਜਿਹੜੀਆਂ ਬੈਟਲ ਗਰਾਊਂਡ ਸਟੇਟਾਂ ਨੇ ਉਹਦੇ 'ਚ ਸਵਾਏ ਟੈਕਸਸ ਤੋਂ ਬਾਕੀ ਸਾਰੀਆਂ ਸਟੇਟਾਂ ਜੀ ਉਹ ਅੱਗੇ ਨੇ ਕਿਤੇ 1 ਪੁਆਇੰਟ ਤੋਂ ਕਿਤੇ 2 ਪੁਆਇੰਟ ਤੋਂ ਕਿਤੇ 5 ਪੁਆਇੰਟ ਤੋਂ ਇਸ ਤਰ੍ਹਾਂ ਤੇ ਜਿਹੜੀਆਂ ਜਿਹੜੀ ਨੈਸ਼ਨਲੀ ਐਵਰੇਜ ਆ ਉੱਤੇ ਵੀ 8-10 ਪੁਆਇੰਟ ਅੱਗੇ ਨੇ ਉਹਦਾ ਟਰੋਪ ਇੱਥੇ ਮੈਟਰ ਨਹੀਂ ਕਰਦੀ ਕਿਉਂਕਿ ਜਿਹੜੀ ਪਾਪੂਲਰ ਵੋਟ ਆ ਉਹ ਡਿਸਾਈਡ ਨਹੀਂ ਕਰਦੀ ਪ੍ਰੈਜ਼ੀਡੈਂਟ ਕੌਣ ਬਣੂਗਾ ਜਿਹੜਾ ਇਲੈਕਟੋਰਲ ਕਾਲਜ ਦੀਆਂ ਵੋਟਾਂ ਉਹ ਡਿਸਾਈਡ ਕਰਦੀ ਹੈ ਜੀ ਜੀ ਤੇ ਜਿਹੜੀ ਇੰਟਰਸਟਿੰਗ ਗੱਲ ਜਿਹੜੀ ਸਭ ਤੋਂ ਐਤਕੀ ਇਸ ਇਲੈਕਸ਼ਨ ਦੇ ਵਿੱਚ ਇਹ ਆ ਵੀ ਜਿਹੜੀਆਂ ਰਿਪਬਲਿਕਨ ਸਟੇਟ ਸੀਗੀਆਂ ਸਾਊਥ ਦੇ ਵਿੱਚ ਸਨ ਬੈਲਟ 'ਚ ਹਾਂਜੀ ਉਹ ਜਿਹੜੀਆਂ ਹੈਗੀਆਂ ਉਹ ਮਤਲਬ ਹੁਣ ਰਿਪਬਲਿਕਨ ਦੇ ਗ੍ਰਿਪ ਤੋਂ ਬਾਹਰ ਹੁੰਦੀਆਂ ਜਾ ਰਹੀਆਂ
ਜਿਨ੍ਹਾਂ ਵਿੱਚ ਕਿ ਜਾਰਜੀਆ, ਆਰਕਨਸਾ ਤੇ ਟੈਕਸਸ ਆ। ਈਵਨ ਐਰੀਜ਼ੋਨਾ, ਐਰੀਜ਼ੋਨਾ ਵੀ ਕਹਿੰਦੇ ਆ ਕਿ ਇਸ ਵੇਲੇ ਸ਼ਾਇਦ ਉੱਥੇ ਥੋੜਾ ਜਿਹਾ ਲੱਗਦਾ ਕਿ ਉਹ ਜਿੱਥੇ ਐਰੀਜ਼ੋਨਾ ਵੀ ਐਰੀਜ਼ੋਨਾ ਦਾ ਕਾਫੀ ਜ਼ਿਆਦਾ ਜੀ। ਐਰੀਜ਼ੋਨਾ ਤਾਂ ਇਹਨਾਂ ਨੇ ਹੁਣ ਜਿਹੜੇ ਪੋਲਸ ਦੇ ਲੀਡ ਡੈਮੋਕ੍ਰੈਟਿਕ ਹੀ ਕਰਤੀ ਆ। ਯਾ ਤੇ ਉਹ ਤਾਂ ਕਿਉਂਕਿ ਐਰੀਜ਼ੋਨਾ ਦੇ ਵਿੱਚ ਜਿਹੜੀ ਸੈਨੇਟ ਦੀ ਰੇਸ ਵੀ ਹੋ ਰਹੀ ਆ, ਜਿਹੜਾ ਉੱਥੇ ਸੈਨੇਟ ਵਾਸਤੇ ਡੈਮੋਕ੍ਰੈਟਿਕ ਪਾਰਟੀ ਦੇ ਖੜੇ ਨੇ, ਉਹ ਕਾਫੀ ਅੱਗੇ ਆ, 6-7 ਪੁਆਇੰਟ ਦੀ ਲੀਡ ਉਹਨਾਂ ਦੀ। ਮਾਰਕ ਕੈਲੀ, ਫਾਰਮਰ ਐਸਟ੍ਰੋਨੌਟ, ਹਾਂਜੀ ਹਾਂ, ਉਹ ਅੱਗੇ ਨੇ। ਤੇ ਜਿਹੜੀ ਜੋ ਬਾਇਡਨ ਦੀ ਜਿਹੜੀ ਲੀਡ ਹੈਗੀ ਇਸ ਟਾਈਮ ਤੇ ਇਹਨਾਂ ਸਟੇਟਾਂ ਦੇ ਵਿੱਚ, ਖਾਸ ਕਰਕੇ ਐਰੀਜ਼ੋਨਾ ਚ, ਫਲੋਰੀਡਾ ਚ, ਤੇ ਇਹ ਇਸ ਕਰਕੇ ਹੈਗੀ ਆ ਕਿ ਜਿਹੜੇ ਸੀਨੀਅਰਸ ਨੇ ਓਵਰ 65 ਏਜ ਦੇ, ਉਹ ਇਹ ਸਮਝਦੇ ਨੇ ਕਿ ਸਾਨੂੰ ਜਿਹੜਾ ਕੋਰੋਨਾ ਵਾਇਰਸ ਕੋਵਿਡ ਕਰਕੇ ਅਸੀਂ ਰਿਸਕ ਦੇ ਵਿੱਚ ਪਏ ਹਾਂ, ਤੇ ਸਾਡਾ ਜਿਹੜਾ ਹੈਗਾ ਉਹ ਬੜਾ ਮਤਲਬ ਕੇਅਰ ਨਹੀਂ ਕੀਤੀ ਗਈ ਸਾਨੂੰ। ਉਹ ਇਹ ਸਮਝਦੇ ਨੇ ਵੀ ਇਸ ਐਡਮਿਨਿਸਟ੍ਰੇਸ਼ਨ ਨੇ ਸਾਡਾ ਖਿਆਲ ਨਹੀਂ ਰੱਖਿਆ, ਵੀ ਸਾਨੂੰ ਇਹਨਾਂ ਨੇ ਬਿਨਾਂ ਮਤਲਬ ਇਹਦੇ ਚ ਪਾਇਆ ਡੇਂਜਰ ਚ, ਤੇ ਉਹਦੇ ਕਰਕੇ ਉਹ ਇਹਨਾਂ ਤੋਂ ਮੂਵ ਅਵੇ ਹੋ ਰਹੇ ਆ। ਸੋ ਜਿਹੜੀ ਸੀਨੀਅਰ ਦੀ ਵੋਟ ਆ ਜੀ, ਤੇ ਜਿਹੜੀਆਂ ਸਬਰਬਨ ਜਿਹੜੀਆਂ ਹੈਗੀਆਂ, ਜਿਹੜੇ ਵੱਡੇ ਸ਼ਹਿਰ ਦੇ ਵਿੱਚ ਹੁੰਦੇ ਨੇ ਸਬਰਬਸ ਜੀ, ਉਹਦੇ ਵਿੱਚ ਜਿਹੜੀਆਂ ਲੇਡੀਜ਼ ਨੇ ਉਹ ਉਹਦੀਆਂ ਜਿਹੜੀਆਂ ਵੋਟਾਂ ਨੇ ਜੀ, ਤੇ ਜਿਹੜੇ ਜਿਹੜੇ ਯੰਗ ਬੰਦੇ ਨੇ ਜਿਹਨਾਂ ਦੀ ਪਹਿਲੀ ਵਾਰੀ ਵੋਟ ਬਣੀ ਆ, ਜਿਹੜੇ ਹੁਣ 18-19 ਸਾਲ ਦੇ ਜੇ ਹੋਏ ਆ ਜੀ, ਤੇ ਉਹ ਇਹ ਜਿਹੜੇ ਤਿੰਨ ਗਰੁੱਪ ਨੇ ਇਹਨਾਂ ਦੇ ਵਿੱਚ ਬਾਈਡਨ ਦੀ ਵੱਡੀ ਲੀਡ ਆ ਜੀ। ਤੇ ਇਹਦੇ ਨਾਲ ਨਾਲ ਪਿੱਛੇ ਇੱਕ ਪੋਲ ਆਈ ਸੀ ਵੀ ਜਿਹੜੇ ਇੰਡੀਅਨ ਅਮੈਰੀਕਨਸ ਨੇ, ਆਪਣੇ ਇੰਡੀਅਨ, ਉਹਦੇ ਵਿੱਚ ਵੀ 70% ਲੀਡ ਆ। ਅੱਛਾ ਜੀ। ਉਹਦੇ ਨਾਲ ਨਾਲ ਜਿਹੜੇ ਹਿਸਪੈਨਿਕ ਵੋਟ ਆ ਉਹਦੇ ਚ ਵੀ 70% ਉੱਤੇ ਲੀਡ ਆ ਜੀ। ਤੇ ਉਹ ਸਾਰਿਆਂ ਜਿਹੜੇ ਏਸ਼ੀਅਨ ਜਿਹੜੇ ਨੇ, ਜਿਹੜੇ ਚਾਈਨੀਜ਼ ਵਗੈਰਾ ਨੇ, ਜੈਪਨੀਜ਼, ਉਹਨਾਂ ਚ ਵੀ ਲੀਡ ਆ। ਇੰਡੀਕੇਸ਼ਨ ਹੈਗੀ ਆ ਵੀ ਲੋਕੀ ਚਾਹੁੰਦੇ ਆ ਵੀ ਸਾਡੀ ਵੋਟ ਮੈਟਰ ਕਰੇ, ਵੀ ਅਸੀਂ ਵੋਟ ਪਹਿਲਾਂ ਹੀ ਪਾਇਆ ਹੀ ਆ, ਮੁੜ ਕੇ ਇਹ ਨਾ ਹੋਵੇ ਵੋਟ ਬਾਅਦ ਗਿਣੀ ਜਾਵੇ ਨਾ ਜਾਵੇ, ਐਂਡ ਦੇ ਵਾਂਟ ਟੂ ਮੇਕ ਸ਼ੋਰ ਕਿ ਵੋਟ ਹੋਵੇ। ਉਹ ਜਿਹੜੀ ਜਿਹੜੀ ਵੋਟ ਇਦਾਂ ਦੀ ਹੁੰਦੀ ਆ, ਉਹ ਉਸ ਬੰਦੇ ਦੀ ਵੋਟ ਜ਼ਿਆਦਾ ਹੁੰਦੀ ਹੈ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਅਗੇਂਸਟ ਪਾਉਂਦੇ ਆ, ਕਿਉਂਕਿ ਜਿਹਨੇ ਐਡਮਿਨਿਸਟ੍ਰੇਸ਼ਨ ਦੇ ਫੇਵਰ 'ਚ ਪਾਉਣਾ ਉਹ ਕਹਿੰਦਾ ਚੱਲ ਕੋਈ ਨਹੀਂ ਠੀਕ ਜੀ ਜੀ। ਅਰਲੀ ਪੋਲਿੰਗ ਹਰੇਕ ਸਟੇਟ 'ਚ ਬਹੁਤ ਜ਼ਿਆਦਾ ਹੋਈ ਆ, ਤੇ ਜਸਪ੍ਰੀਤ ਜੀ, ਆਮ ਸੋ ਗਲੈਡ ਤੁਸੀਂ ਇਸ ਗੱਲ ਨੂੰ ਛੇੜਿਆ, ਬਿਕੋਜ਼ ਕੱਲ੍ਹ ਹੀ ਆਪਾਂ ਵਿਊਅਰਸ ਨੂੰ ਦੱਸ ਰਹੇ ਸੀ ਆਲਰੇਡੀ ਲਗਭਗ 30 ਕਰੋੜ ਵੋਟਾਂ ਸਬਮਿਟ ਹੋ ਚੁੱਕੀਆਂ ਲੋਕਾਂ ਨੇ, ਮੇਲ ਇਨ ਬੈਲਟਸ ਜਾਂ ਅਰਲੀ ਵੋਟਿੰਗ ਦੇ ਰਾਹੀਂ 30 ਮਿਲੀਅਨ ਲੋਕਾਂ ਨੇ ਆਲਰੇਡੀ ਵੋਟ ਆਪਣੀ ਪਾਤੀ ਹੈ। ਪਰ ਤੁਹਾਡਾ ਕੀ ਖਿਆਲ ਹੈ ਕੰਪੇਅਰ ਟੂ ਜਿਨ੍ਹਾਂ ਦੀ ਅਰਲੀ ਵੋਟਿੰਗ ਹੋਣੀ ਹੈ? ਕੁਛ ਸਟੱਡੀਜ਼ ਇਹ ਵੀ ਕਹਿੰਦੇ ਕਿ ਅਰਲੀ ਵੋਟਿੰਗ ਜ਼ਿਆਦਾਤਰ ਡੈਮੋਕ੍ਰੈਟ ਜਾਂ ਡੈਮੋਕ੍ਰੈਟ ਲੀਨਿੰਗ ਲੋਕੀ ਕਰ ਰਹੇ ਹੈ, ਅਤੇ ਡੇ ਆਫ ਵੋਟਿੰਗ ਇਨ ਪਰਸਨ ਵੋਟਿੰਗ ਜ਼ਿਆਦਾਤਰ ਰਿਪਬਲਿਕਨਸ ਨੇ ਉਸ ਦਿਨ ਇਨ ਪਰਸਨ ਜਾਣਾ ਹੈ। ਤੁਹਾਨੂੰ ਲੱਗਦਾ ਕਿ ਜੋ ਇਨ ਪਰਸਨ ਵੋਟਿੰਗ ਹੈ ਉਹ ਨੰਬਰਸ ਇਸ ਅਰਲੀ ਵੋਟਿੰਗ ਨੰਬਰਸ ਦੇ ਨਾਲ ਕੰਪੀਟ ਕਰ ਸਕਦੇ ਹੈ, ਜਾਂ ਤੁਹਾਨੂੰ ਲੱਗਦਾ ਕਿ ਇੰਨੀ ਜ਼ਿਆਦਾ ਅਰਲੀ ਵੋਟਿੰਗ ਹੋ ਰਹੀ ਹੈ ਕਿ ਇਨ ਪਰਸਨ ਵੋਟਿੰਗ ਉਸ ਚੀਜ਼ ਨੂੰ ਨਹੀਂ ਆਊਟਡੂ ਕਰ ਸਕਦੀ? ਦੇਖੋ ਜੀ, ਇਹ ਤਾਂ ਜਿਹੜਾ ਲੋਕਾਂ ਤੇ ਡਿਪੈਂਡ ਕਰਦਾ, ਜੇ ਹੁਣ ਲੋਕੀ ਜਿਹੜੇ ਨੇ, ਚਾਹੇ ਉਹ ਜਿਹੜੇ ਮੇਲ ਇਨ ਵੋਟ ਵਾਲੇ ਆ ਚਾਹੇ ਇਨ ਪਰਸਨ ਵੋਟ ਵਾਲੇ ਆ, ਜੇ ਉਹ ਜ਼ਿਆਦਾ ਚਾਹੁੰਦੇ ਆ ਚੇਂਜ, ਤਾਂ ਉਹਦੇ 'ਚ ਕੀ ਹੋਏਗਾ ਵੀ ਜਿਹੜੀ ਮੇਲ ਇਨ ਵੋਟ ਹੈਗੀ ਆ ਉਹ ਵੀ ਜਿਹੜੀ ਹੈਗੀ ਆ ਜਿਹੜੀ ਐਡਮਿਨਿਸਟ੍ਰੇਸ਼ਨ ਦੇ ਸਰਕਾਰ ਦੇ ਖਿਲਾਫ਼ ਹੋਏਗੀ, ਅਤੇ ਜਿਹੜੀ ਇਨ ਪਰਸਨ ਜਿਹੜੀ ਪਰਸਨ ਵੋਟਿੰਗ ਆ ਉਹ ਵੀ ਖਿਲਾਫ਼ ਹੋਏਗੀ। ਇਹ ਨਹੀਂ ਹੈਗਾ ਵੀ ਜਿਹੜਾ ਇਨ ਪਰਸਨ ਵੋਟਿੰਗ ਆ ਉਹ ਸਾਰੇ ਇਸ ਐਡਮਿਨਿਸਟ੍ਰੇਸ਼ਨ ਦੇ ਹੱਕ 'ਚ ਹੀ ਜਾਣਗੇ ਜਾਂ ਫੇਵਰ ਵਾਲੇ ਹੀ ਜਾਣਗੇ ਜੀ, ਕਿਉਂਕਿ ਫੇਵਰ ਵਾਲੇ ਪਹਿਲਾਂ ਵੋਟ ਵੀ ਪਾ ਸਕਦੇ ਆ, ਪਹਿਲਾਂ ਵੀ ਜਾ ਸਕਦੇ ਆ ਜੀ, ਤੇ ਉਹਨਾਂ ਨੂੰ ਕਿਸੇ ਰੋਕਿਆ ਥੋੜ੍ਹੀ ਆ ਵੀ ਪਹਿਲਾਂ ਨਹੀਂ ਜਾਣਾ ਜੀ। ਇਸ ਕਰਕੇ ਉਹ ਉਸ ਦਿਨ ਜਿਹੜੀ ਹੈਗੀ ਆ ਉਹ ਵੀ ਜਾਣਗੇ, ਦੂਸਰੇ ਵੀ ਜਾਣਗੇ ਜੀ। ਪਰ ਇਹਦੇ 'ਚ ਪ੍ਰੋਬਲਮ ਇੱਕ ਆਉਣੀ ਆ, ਉਹ ਇਹ ਹੈਗੀ ਵੀ ਬਹੁਤ ਜ਼ਿਆਦਾ ਮੇਲ ਹੈਗੀ ਆ ਜਿਹੜੀਆਂ ਬੈਲਟਸ ਨੇ ਉਹਨਾਂ ਦੀ ਕਾਊਂਟਿੰਗ ਦੀ ਪ੍ਰੋਬਲਮ ਆਏਗੀ। ਹੁਣ ਕਈ ਸਟੇਟਾਂ ਨੇ ਸ਼ੁਰੂ ਕਰਤੀ ਅਰਲੀ ਕਾਊਂਟਿੰਗ ਪਹਿਲਾਂ ਹੀ, ਤੇ ਉਹਨਾਂ ਨੇ ਆਪਣਾ ਇੰਤਜ਼ਾਮ ਕਰ ਲਿਆ, ਉਹਨਾਂ ਨੇ ਪਹਿਲਾਂ ਹੀ ਕਾਊਂਟ ਸ਼ੁਰੂ ਕਰ ਦੇਣੀ ਆ ਜੀ, ਤੇ ਉਹਦੇ ਨਾਲ ਇਹ ਆ ਕੇ ਇਲੈਕਸ਼ਨ ਡੇ ਤੱਕ ਉਹ ਰੈਡੀ ਹੋਣਗੇ ਆਪਣਾ ਕਾਊਂਟ ਲੈ ਕੇ। ਨਹੀਂ ਫਿਰ ਇਹ ਹੁੰਦਾ ਕਿ ਜੇ ਜੇ ਕਾਊਂਟ ਹੀ ਨਾ ਹੋਇਆ ਤਾਂ ਉੱਥੇ ਰਿਜ਼ਲਟ ਨਹੀਂ ਆਉਂਦਾ ਉਸ ਸਟੇਟ ਦਾ, ਉਹ ਫਿਰ ਜਿੰਨੀ ਦੇਰ ਤੱਕ ਕੱਲੀ ਕੱਲੀ ਬੈਲਟ ਕਾਊਂਟ ਨਹੀਂ ਹੁੰਦੀ ਉਨੀ ਦੇਰ ਤੱਕ ਰਿਜ਼ਲਟ ਨਹੀਂ ਆ ਰਿਹਾ। ਸੋ ਉਸ ਕਰਕੇ ਬੈਟਰ ਆ ਜੇ ਸਟੇਟਾਂ ਪਹਿਲੇ ਸ਼ੁਰੂ ਕਰ ਲੈਣ। ਹਾਂਜੀ ਹਾਂਜੀ, ਹੁਣ ਕਈ ਸਟੇਟਾਂ ਨੇ ਜਿਹੜੀ ਇਨ ਪਰਸਨ ਵੋਟਿੰਗ ਆ ਉਹ ਵੀ ਪਹਿਲਾਂ ਸ਼ੁਰੂ ਕੀਤੀ ਹੋਈ ਆ, ਉਹ ਕਈ ਸਟੇਟਾਂ ਸ਼ੁਰੂ ਆ ਜੀ। ਤੇ ਅੱਛੀ ਗੱਲ ਹੈ ਕਿਉਂਕਿ ਕਿਹਦਾ ਹੁੰਦਾ ਨਾ, ਕਿਉਂਕਿ ਇਹ ਜਿਵੇਂ ਸੋਸ਼ਲ ਡਿਸਟੈਂਸਿੰਗ ਕਰਕੇ ਟਾਈਮ ਜ਼ਿਆਦਾ ਲੱਗ ਰਿਹਾ, ਬਲਕਿ ਮੈਂ ਤਾਂ ਇਹ ਕਹੂੰਗਾ ਜਿਹੜੇ ਵੋਟ ਵਾਲੇ ਦਿਨ ਵੋਟ ਪਾਉਣਗੇ ਨਾ ਉਹਨਾਂ 'ਚ ਬਹੁਤ ਬੰਦਿਆਂ ਦੀ ਵੋਟ ਪੈਣੀ ਨਹੀਂ। ਤੁਹਾਨੂੰ ਲੱਗਦਾ ਹੈ ਉਹਦਾ ਰੀਜ਼ਨ ਇਹ ਹੈਗਾ ਕਿ ਸੋਸ਼ਲ ਡਿਸਟੈਂਸਿੰਗ ਕਰਕੇ ਹਰ ਚੀਜ਼ ਕਰਕੇ ਉਹ ਗੱਲ ਨਹੀਂ ਨਾ ਹੋਣੀ ਵੀ ਇੰਨੀ ਛੇਤੀ ਜਿਹੜੀ ਲਾਈਨ ਹੋਊਗੀ 6 ਫੁੱਟ ਦਾ ਤੁਸੀਂ ਰੱਖਣਾ ਡਿਸਟੈਂਸ, ਤੇ ਉਦੋਂ ਬਾਅਦ ਉਹ ਫਿਰ ਇੱਕ ਦਿਨ ਦੇ ਵਿੱਚ
60 ਘੰਟੇ ਦੇ ਵਿੱਚ ਤੁਸੀਂ ਕਿੰਨੇ ਕੁ ਬੰਦੇ ਪਹੁੰਚਾ ਦੋ ਇਹ ਵੀ ਦੇਖੋ ਨਾ ਬਿਲਕੁਲ ਬਿਲਕੁਲ ਐਬਸੋਲੂਟਲੀ ਆਈ ਐਗਰੀ ਇਸੇ ਕਰਕੇ ਲੋਕੀ ਜਿਹੜੇ ਜਾ ਰਹੇ ਹੋ ਪਹਿਲਾਂ ਪਾਰੇ ਜਿਹੜੇ ਲਾਸਟ ਦਿਨ ਜਾਣਗੇ ਉਹਨਾਂ ਦਾ ਮੇਰਾ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਕੋਈ ਇੰਪੈਕਟ ਜਿਹੜੇ ਪਹਿਲਾਂ ਨਾਲੋਂ ਜ਼ਿਆਦਾ ਹੋਏਗਾ ਬਲਕਿ ਜਿਹੜੇ ਪਹਿਲਾਂ ਵੋਟ ਕਰ ਰਹੇ ਆ ਉਹਨਾਂ ਦਾ ਜ਼ਿਆਦਾ ਹੋਏਗਾ ਕਿਉਂਕਿ ਉਹ ਮੇਕ ਸ਼ੋਰ ਆ ਕਿ ਉਹਨਾਂ ਦੀ ਵੋਟ ਪੈ ਰਹੀ ਹੈ जी दैट्स अ गुड पॉइंट जसप्रीत जी। आई एम ग्लैड तुसी साडे व्यूअर्स लई ये जानकारी शेयर की। अगर तुसी भी वोट पा सकते हो, प्लान बना रहे हो अपनी वोट पाने का, अगर तुहाडे कोल अर्ली वोट करन दा ऑप्शन है जरूर उन्हों इस्तेमाल करो ताकि तुहाडी वोट गिनी जाए। जसप्रीत जी एक होर चीज़ इतने मैं तुहाडे नाल गल करना चाहती हूँ, बिकॉज कल ही खबर निकली है दैट सुप्रीम कोर्ट की एक रूलिंग ने पेंसिलवेनिया स्टेट नूं एक्सटेंशन दिती है मेल इन बैलेट सबमिट करन दी। बट ये जो रूलिंग सीगी रूलिंग उन्होंने कुछ इस रूलिंग के खिलाफ नहीं किया, बिकॉज इस वेले सुप्रीम कोर्ट सिर्फ 8 लोग की करके स्प्लिट हो गई जी। हाँ जी, हाँ जी अश्मिता जी, तीन इंपॉर्टेंट डिसीजन सुप्रीम कोर्ट दे आए हैं जी, दसो आप तिना बारे गल करते हैं। एक तो यह आया कि जो कह रहे हो कि उन्होंने कहा कि रिपब्लिकन पार्टी ने कहा कि जो बैलेट दिन तक जिदन वोटिंग होनी है 3 नवंबर तक जी आ गई बाद चाहिए वो नहीं गिननी चाहिए। जिहड़ी कोर्ट ने कहा भी नहीं, जिहड़ी पोस्ट मार्केट भी हैगी उस दिन की, जे फर्ज करो किसी ने 1 या 2 तरीक नूं भी जिवें 2 या 3 नूं भी पाई है, जे उह 6-7 नूं भी 5 नूं भी मिल जांदी इट्स ओके ठीक है ना, उह दिन जां उस तों पहलां पोस्ट मार्क होनी चाहीदी है क्योंकि भी उस दिन ही पहुंचे उह। हां जी, ते इह इक तां इह आ, इक वड्डी विक्टरी आ मतलब उहनां लई जिहड़े बंदे मेल इन वालिआं लई जां कह लो जां डेमोक्रेटां लई कह लो जी। ते दूसरा जिहड़ा हैगा उह इह डिसीजन आया भी जिहड़ी इह द्वार बना रहे थे प्रेजिडेंट ट्रंप मैक्सीको के कैलिफोर्निया के चाहे एरीजोना के बॉर्डर से या टैक्सस के बॉर्डर से जी पहला डिस्ट्रिक्ट कोर्ट ने रोकिया, उन्होंने फिर 9th सर्किट कोर्ट ने रोकिया भी जिहड़े इन्होंने आर्मी के फंड डिवर्ट किए थे क्योंकि इन्होंने 1.6 बिलियन मिलिया कांग्रेस वालों, बाकी इन्होंने 2.4 के 3 बिलियन आर्मी तो किया डिवर्ट जी। उन्हें कहा भी ये गलत है क्योंकि आर्मी जो पैसे है आर्मी की अपकीपिंग वास्ते है जड़िया है मतलब फैसिलिटीज लई जां उन्होंने जी है मतलब उन्होंने जड़िया है लोड़ा वास्ते इक्विपमेंट वास्ते, तो वह हम सुप्रीम कोर्ट ने कहा सुनांगे जो है अगली टर्म च, तो इन US सुप्रीम कोर्ट सुनेगी जी। दूसरा जो है कि एक इंपॉर्टेंट डिसीजन हो रहा वो ये आ कि एक बंदा जो है वो इतने इलीगल इमीग्रेंट अनडाकूमेंटेड तो वह तो क्रिमिनल केस है, तो वह पहला थलड़ी कोर्ट इमीग्रेशन जज ने ट्राई किया, फिर BIA ने, फिर 8th सर्किट ने, फिर सुप्रीम कोर्ट च गया जी। तो सुप्रीम कोर्ट के जोड़े कंजरवेटिव जजिज भी है जो हूँ प्रेजिडेंट ट्रंप ने भी लाए हैं उन्होंने भी, तो दूजा ने भी कहा भी जो क्रिमिनल केस आना वाला नहीं है कि रिपोर्ट किया जाए। अच्छा जी, तो उसके करके उन्होंने रिलीफ दी है, तो कहा भी ये जरा मतलब वो बड़े सीरियस ऑफेंस होना चाहिए भी जो मर्जी क्रिमिनल केस चक्के बंदे रिपोर्ट जरा डेपुटेशन च पा दो जी, तो वो भी एक कह लो भी चाहे लिमिटेड ही है पर एक किस्म की इमीग्रेशन के फेवर च विक्टरी है जी। तो तीसरा जोड़ा है वो आप गल कर ही चुके हैं जो मेल इन बैलेट वाला है थोड़ा जी, वो जो सुप्रीम कोर्ट ने बहुत मतलब वधिया डिसीजन दिता कि ये जरा किसी ने मेल की फर्ज करो वो मेल उस दिन नहीं भी पहुंचती क्योंकि पोस्ट ऑफिस डिले करके अगले हफ्ते कन्फर्म किया जाएगा जज एमी कोनी बैरेट, तुहानू लगता है कि जो उन्होंने प्लेसमेंट हो जाऊगी सुप्रीम कोर्ट के बेंच दे विच कोई और रोल प्ले कर सकते हैं इस इलेक्शन ਨੂੰ ਡਿਸਾਈਡ ਕਰਨ ਲਈ? ਹਾਂਜੀ ਮਤਲਬ ਬਿਲਕੁਲ ਕਰ ਸਕਦੇ ਆ, ਜਦੋਂ ਉਹਨਾਂ ਦਾ ਜਿਹੜੀ ਹੈਗੀ ਆ ਉਹ ਪਹਿਲਾਂ ਦਾ ਕਨਫਰਮੇਸ਼ਨ ਹੋ ਗਈ ਫਿਰ ਉਹਨਾਂ ਨੇ ਸਹੁੰ ਚੱਕ ਲਈ ਤੇ ਉਹ ਆ ਗਏ ਬੈਂਚ ਦੇ ਉੱਤੇ, ਤੇ ਫਿਰ ਤਾਂ ਉਹ ਹਰੇਕ ਡਿਸੀਜਨ 'ਚ ਹਿੱਸਾ ਲੈ ਸਕਦੇ ਕਿਉਂਕਿ ਜਿਹੜੇ ਵੀ ਡਿਸੀਜਨ ਹੁੰਦੇ ਇੱਦਾਂ ਦੇ ਉਹ 'ਚ ਜਿਹੜੇ 9 ਦੇ 9 ਜਸਟਿਸ ਹੁੰਦੇ ਆ ਉਹਨਾਂ ਦਾ ਵਿੱਚ ਯੋਗਦਾਨ ਹੁੰਦਾ, ਤਾਂ ਉੱਥੇ ਵਿੱਚੋਂ ਮੈਜੋਰਟੀ ਜਿੱਧਰ ਹੋ ਜਾਂਦੀ ਆ ਉੱਧਰ ਹੋ ਜਾਂਦਾ, ਪਰ ਮੈਨੂੰ इस गल का इन्ना ज्यादा नहीं लगता भी सुप्रीम कोर्ट तक गल जाएगी क्योंकि जी जी इलेक्शन हैगी जो आम तौर पर बैटर यही होंगे कंट्री लई भी
डेमोक्रेसी वास्ते भी जिहड़ा फैसला लोग ही करन ते इह जिहड़ियां कोटां जां उस तो बाद होर एडमिनिस्ट्रेशन जां आर्मी इदां दी चीजां जिहड़ियां इनवॉल्व ना होण इहदे च जी। सो इस करके क्योंकि डेमोक्रेसी दा जिहड़ा आधार ही लोग हुंदे आ, लोकां ने सरकार चुननी आ तां लोकां ने सरकार बदलनी है जी, लोकां ने नवीं लैणी है तां लोग ही चुनण। मेरा ख्याल आ जिहड़ियां बैटल ग्राउंड स्टेटां ने हां जी इन्हां दे विच जिहड़ी जो बाइडन दी लीड हैगी आ ਉਹ ਸਬਸਟੈਂਸ਼ੀਅਲ ਆ ਤੇ ਉਹ ਜਿੱਤਣ ਵਾਸਤੇ ਕਾਫੀ ਆ ਕਿਉਂਕਿ ਉਹਨਾਂ ਨੂੰ ਬੇਸਿਕਲੀ ਜਿਹੜੀਆਂ ਸਟੇਟਾਂ ਲਾਸਟ ਟਾਈਮ ਹਿਲਰੀ ਕਲਿੰਟਨ ਨੇ ਜਿੱਤੀਆਂ ਉਹ ਚਾਹੀਦੀਆਂ ਤੇ ਪੈਨਸਿਲਵੇਨੀਆ ਵਿਸਕੌਨਸਿਨ ਤੇ ਜਿਹੜੀ ਹੈਗੀ ਮਿਸ਼ੀਗਨ ਇਹਦੇ ਨਾਲੋਂ ਟੁਕਦਾ ਨਹੀਂ, ਫਲੋਰੀਡਾ ਦੀ ਲੋੜ ਹੀ ਨਹੀਂ। ਇਹ ਜੇ ਤਿੰਨ ਸਟੇਟਾਂ ਉਹਨਾਂ ਨੂੰ ਮਿਲ ਜਾਂਦੀਆਂ ਨੇ ਤਾਂ 290 ਤੇ ਆ ਜਾਂਦੇ ਆ ਜੀ ਜੀ। ਤੇ ਇਸ ਤੋਂ ਇਲਾਵਾ ਜੇ ਉਹਨਾਂ ਨੂੰ ਹੁਣ ਐਰੀਜ਼ੋਨਾ ਫਲੋਰੀਡਾ ਉਹਦੇ ਨਾਲ ਨਾਲ ਨਵਾਡਾ ਫਿਰ ਆਇਓਵਾ ਤੇ ਈਵਨ ਜਾਰਜੀਆ ਏਦਾਂ ਦੀਆਂ ਸਟੇਟਾਂ ਜਾਂ ਓਹਾਇਓ ਇਹ ਵੀ ਮਿਲ ਜਾਂਦੀਆਂ ਨੇ ਤਾਂ ਉਹਨਾਂ ਦੀ ਲੀਡ ਜਿਹੜੀ ਹੈ ਫਿਰ ਜਿਹੜੀਆਂ ਵੋਟਸ ਹੈਗੀਆਂ 300 ਤੋਂ ਉੱਪਰ ਹੋ ਜਾਂਦੇ ਨੇ 350-355। ਤੇ ਜਿਹੜਾ ਹੁਣ ਵਾਲਾ ਚਾਰਟ ਹੈਗਾ ਇਹਦੇ ਮੁਤਾਬਕ ਉਹ ਇਹਨਾਂ ਸਾਰੀਆਂ ਸਟੇਟਾਂ 'ਚ ਲੀਡ ਕਰ ਰਹੇ ਆ ਸਵਾਏ ਟੈਕਸਸ ਤੋਂ ਜੀ ਜੀ। ਤੇ ਮੈਂ ਤਾਂ ਹੈਰਾਨ ਆ ਵੀ ਅਸੀਂ ਜਾਣੀ ਕਿ ਟੈਕਸਸ ਵੀ ਇੱਕ ਬੈਟਲ ਗਰਾਊਂਡ ਸਟੇਟ ਬਣ ਗਈ ਆ ਜਿਹੜੀ ਕਿ ਪ੍ਰੈਜ਼ੀਡੈਂਟ ਟਰੰਪ ਤੋਂ ਜੋ ਬੈਲਟ ਤੇ ਹੈਗੇ ਬਿਕੋਜ਼ ਉਹਨਾਂ ਦੀ ਆਪਣੀ ਸੀਟ ਖਤਰੇ 'ਚ ਹੈਗੀ। ਜਸਪ੍ਰੀਤ ਜੀ ਸਮਾਂ ਸਾਡੇ ਕੋਲ ਜ਼ਿਆਦਾ ਨਹੀਂ ਰਹਿ ਗਿਆ ਬਟ ਜਾਂਦਿਆਂ ਦੀ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੀ ਹਾਂ, ਅਗਰ ਜਿਸ ਤਰ੍ਹਾਂ ਤੁਸੀਂ ਅਤੇ ਸਾਰੇ ਪੋਲਸ ਇਸ ਵੇਲੇ ਇੰਡੀਕੇਟ ਕਰ ਰਹੇ ਜੋ ਬਾਈਡਨ ਲਿਜਿਟਮੇਟਲੀ ਵਿਨ ਕਰ ਜਾਂਦੇ ਹੈ, ਉਹਨਾਂ ਨੂੰ ਇਲੈਕਟੋਰਲ ਕਾਲਜ ਵੱਲੋਂ ਮਜੋਰਿਟੀ ਵੋਟਸ ਮਿਲ ਜਾਂਦੀ ਹੈ, ਤੁਹਾਨੂੰ ਲੱਗਦਾ ਪ੍ਰੈਜ਼ੀਡੈਂਟ ਟਰੰਪ ਇਸ ਹਾਰ ਨੂੰ ਮੰਨ ਕੇ ਇੱਕ ਪਾਸੇ ਹੋ ਜਾਣਗੇ ਜਾਂ ਤੁਹਾਨੂੰ ਲੱਗਦਾ ਕਿ ਉਹ ਕੋਈ ਇਸ਼ੂ ਕ੍ਰੀਏਟ ਕਰਨਗੇ? ਇਹ ਡਿਪੈਂਡ ਕਰੇਗਾ ਕਿ ਜਿਹੜੀ ਵਿਕਟਰੀ ਕਿਸ ਤਰ੍ਹਾਂ ਦੀ ਆ। ਇਹ ਤਾਂ ਜਿਹੜੀਆਂ ਮੇਲ ਇਨ ਬੈਲਟ ਹੈਗੀਆਂ ਵੋਟਾਂ ਉਹਨਾਂ ਤੇ ਡਿਪੈਂਡ ਕਰੂਗੀ। ਫਿਰ ਤਾਂ ਇਹਨੂੰ ਕਈ ਜਿਵੇਂ ਕਈ ਦਿਨ ਲੱਗਣਗੇ, ਹਫ਼ਤੇ ਵੀ ਲੱਗ ਸਕਦੇ ਆ, ਕਿਉਂਕਿ ਉਹਦਾ ਇਸ ਤਰ੍ਹਾਂ ਆਊਗਾ ਵੀ ਫਲਾਣੀ ਸਟੇਟ ਦੇ ਵਿੱਚ ਹੁਣ ਇੰਨੀਆਂ ਵੋਟਾਂ ਆ ਗਈਆਂ, ਹੁਣ ਇੰਨੀਆਂ ਮੇਲ 'ਚ ਆ ਗਈਆਂ, ਆਹ ਨਹੀਂ ਗਿਣੀਆਂ ਗਈਆਂ ਤੇ ਉਹ ਨਹੀਂ ਗਿਣੀਆਂ ਗਈਆਂ, ਫਿਰ ਦੋਨਾਂ ਪਾਰਟੀਆਂ ਦੇ ਅਬਜ਼ਰਵਰ ਬੈਠਣਗੇ ਕਿ ਜੀ ਆਹ। ਅੱਛਾ ਇੱਕ ਮੈਂ ਨਾ ਤੁਹਾਡੇ ਪ੍ਰੋਗਰਾਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ ਜਿਨ੍ਹਾਂ ਨੇ ਮੇਲ ਇਨ ਵੋਟ ਪਾਉਣੀ ਆ ਜੀ। ਪਹਿਲੀ ਗੱਲ ਤਾਂ ਇਹ ਹੈਗੀ ਆ, ਇਲੈਕਸ਼ਨ ਬੜੀ ਇੰਪੋਰਟੈਂਟ ਆ, ਇਹ 'ਚ ਮੈਂ ਸਾਰਿਆਂ ਨੂੰ ਕਹੂੰਗਾ ਵੀ ਵੋਟ ਜਿਹਦੀ ਵੀ ਹੈਗੀ ਆ ਜ਼ਰੂਰ ਪਾਓ ਜੀ, ਵੋਟ ਮਿਸ ਨਾ ਕਰੋ ਕਿਉਂਕਿ ਇਹ ਬੜੀ ਕਰੂਸ਼ੀਅਲ ਇਲੈਕਸ਼ਨ ਆ, ਖਾਸ ਕਰਕੇ ਇਮੀਗ੍ਰੇਸ਼ਨ ਦੇ ਇਸ਼ੂ 'ਤੇ ਜਿਵੇਂ ਆਪਾਂ ਹਰ ਵੀ ਗੱਲ ਕਰਦੇ ਹਾਂ ਵੀ ਕੰਟਰੀ ਦੀ ਕੀ ਡਾਇਰੈਕਸ਼ਨ ਹੋਏਗੀ ਇਮੀਗ੍ਰੇਸ਼ਨ ਦੀ, ਉਹ ਇਹ ਡਿਸਾਈਡ ਕਰੇਗੀ। ਸੋ ਜਿਹੜੇ ਲੋਕੀ ਫੈਮਿਲੀ ਇਮੀਗ੍ਰੇਸ਼ਨ ਵੱਲ ਨੇ ਜਾਂ ਚਾਹੁੰਦੇ ਆ ਕਿ ਉਹਨਾਂ ਦੇ ਭੈਣ ਭਰਾ ਜਿਹੜੇ ਆ ਜਾਣ ਜਾਂ ਕਿਸ ਤਰ੍ਹਾਂ ਵੀ ਆ, ਤੇ ਵੋਟ ਜ਼ਰੂਰ ਪਾਇਓ ਜੀ। ਤੇ ਦੂਸਰਾ ਜਿਹੜਾ ਹੈਗਾ ਉਹ ਇਹ ਆ ਕਿ ਜਿਹੜੀ ਵੋਟ ਪਾਉਣੀ ਆ ਨਾ ਉਹ ਸਾਈਨ ਕਰਨੇ ਆ ਜੀ, ਉਹ ਜਿਹੜਾ ਤੁਹਾਡਾ ਡਰਾਈਵਰ ਲਾਇਸੈਂਸ ਆ ਉਹਦੇ ਨਾਲ ਸਾਈਨ ਜਿਹੜੇ ਕਰਦੇ ਆ ਸੇਮ ਹੋਣੇ ਚਾਹੀਦੇ, ਮੈਚ ਹੋਣੇ ਚਾਹੀਦੇ, ਜਿੱਦਾਂ ਮਰਜ਼ੀ ਕਰ ਦਿਓ ਜਾਂ ਕੋਈ ਕਰ ਦੇਵੇ ਵੀ ਜਿਵੇਂ ਆਪਾਂ ਕਿਸੇ ਬੱਚੇ ਨੂੰ ਕਹਿ ਦਿੰਦੇ ਵੀ ਤੂੰ ਕਰਦੇ ਮੇਰੇ ਸਾਈਨ, ਏਦਾਂ ਨਹੀਂ ਚੱਲਣਾ ਜੀ ਜੀ ਜੀ। ਸੋ ਇਸ ਕਰਕੇ ਸਾਈਨ ਉਹ ਮੈਚ ਕਰਦੇ ਨੇ, ਕੋਈ ਕਈ ਥਾਵਾਂ ਤੇ ਇਹ ਚੱਕਰ ਪੈਣਾ ਤੇ ਉਹਦੇ 'ਚ ਜਿਹੜੇ ਪੋਲ ਅਬਜ਼ਰਵਰ ਹੁੰਦੇ ਨੇ ਜਿਵੇਂ ਇੱਕ ਬੰਦਾ ਡੈਮੋਕ੍ਰੈਟਿਕ ਪਾਰਟੀ ਦਾ ਇੱਕ ਰਿਪਬਲਿਕਨ ਦਾ ਇੱਕ, ਉਹਨਾਂ ਦਾ ਅਫੀਸ਼ੀਅਲ ਉਹ ਬੈਠਣਗੇ, ਉਹ ਫਿਰ ਇਕੱਲਾ ਇਕੱਲਾ ਜਿਹੜਾ ਫਾਰਮਰ ਜਿਹੜੀ ਬੰਦੇ ਨੇ ਲਾਸਟ ਟਾਈਮ ਵੋਟ ਪਾਈ ਸੀ ਉਹਦੇ ਨਾਲ ਬੁਲਾਉਣਗੇ ਜਾਂ ਡਰਾਈਵਰ ਲਾਇਸੈਂਸ ਬੁਲਾਉਣਗੇ ਡੀਐਮਵੀ ਦੇ ਰੈਕਟਰ ਨਾਲ। ਸੋ ਇਸ ਕਰਕੇ ਜਿਹੜੀ ਸਾਈਨ ਕਰਨਾ ਉਹ ਆਪਣਾ ਡਰਾਈਵਰ ਲਾਇਸੈਂਸ ਨੂੰ ਦੇਖ ਕੇ ਕਰਨਾ ਤਾਂ ਕਿ ਉਸ ਸਾਈਨ ਤੁਹਾਡਾ ਜਿਹੜਾ ਉਹਦਾ ਮੈਚ ਹੋਵੇ, ਤਾਂ ਤੁਸੀਂ ਆਪ ਸਾਈਨ ਕਰਨਾ, ਕਿਸੇ ਤੋਂ ਨਹੀਂ ਕਰਾਉਣਾ, ਜਿਹੜੀ ਵੋਟ ਆ ਇਹ ਆਪ ਆਉਣੀ ਆ, ਆਪ ਸਾਈਨ ਕਰਨਾ ਤੇ ਇਹਨੂੰ ਮੇਕ ਸ਼ੋਰ ਕਰਨਾ ਵੀ ਉਹ ਤਰੀਕ ਤੋਂ ਹਫ਼ਤਾ 10 ਦਿਨ ਪਹਿਲਾਂ ਪਾਓ। ਇਹ ਨਹੀਂ ਹੈਗਾ ਵੀ ਜਿੱਦਣ ਵੋਟਿੰਗ ਹੋਣੀ ਆ ਉਹ ਤੋਂ ਇੱਕ ਦਿਨ ਪਹਿਲਾਂ ਪਾ ਦਿਓ ਜੀ, ਤੇ ਵੋਟ ਆਪ ਪਾਓ ਤੇ ਵੋਟ ਜ਼ਰੂਰ ਪਾਓ ਤੇ ਅਸੀਂ ਇਹ ਕਹਾਂਗੇ ਡੈਮੋਕ੍ਰੇਸੀ 'ਚ ਹਿੱਸਾ ਲਓ। ਸਾਡੇ ਅੱਜ ਕੀ ਰੈਕਡ ਨੰਬਰ ਆਫ ਕੈਂਡੀਡੇਟਸ ਖੜੇ ਆ ਕੈਲੀਫੋਰਨੀਆ 'ਚ ਜੀ, ਤੇ ਇਹ ਵੀ ਚੰਗੀ ਗੱਲ ਆ ਤੇ ਜਿਹੜੇ ਹੈਗੇ ਆ ਪਾਰਟੀਸੀਪੇਸ਼ਨ ਹੋ ਰਹੀ ਆ, ਹੋਰਾਂ ਥਾਵਾਂ ਤੇ ਵੀ ਮਿਸ਼ੀਗਨ ਤੋਂ ਵੀ ਆਪਣੇ ਬੰਦੇ ਖੜੇ ਆ ਜੀ, ਤੇ ਉਹ ਚੰਗੀ ਗੱਲ ਆ ਕਿ ਉਹ ਖੰਡ ਤੇ ਉਹਨਾਂ ਦੀ ਵੀ ਸਪੋਰਟ ਕਰੋ ਜੀ। ਥੈਂਕ ਯੂ ਸੋ ਮਚ ਜਸਪ੍ਰੀਤ ਸਿੰਘ, ਅਟਾਰਨੀ ਐਟ ਲਾਅ, ਹਰ ਹਫ਼ਤੇ ਤੁਸੀਂ ਸਾਡੇ ਨਾਲ ਜੁੜਦੇ ਹੋ। ਥੈਂਕ ਯੂ ਅਗੇਨ ਫਾਰ ਜੁਆਇਨਿੰਗ ਅਸ। ਤੁਹਾਡੇ ਆਫਿਸਿਸ ਵੱਖ ਵੱਖ ਨਿਊਯਾਰਕ ਕੈਲੀਫੋਰਨੀਆ ਦੇ ਲੋਕੇਸ਼ਨਸ ਵਿੱਚ, ਸਾਰੀ ਇਨਫੋਰਮੇਸ਼ਨ ਸਕਰੀਨ ਤੇ ਲਿਖੀ ਹੋਈ, ਤੁਸੀਂ ਜ਼ਰੂਰ ਜਸਪ੍ਰੀਤ ਜੀ ਨਾਲ ਕੰਟੈਕਟ ਬਣਾ ਸਕਦੇ ਹੋ ਤੇ ਸਾਡੇ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨ ਇਸ ਪ੍ਰੋਗਰਾਮ ਨੂੰ ਲੈ ਕੇ ਤੁਸੀਂ ਸਾਨੂੰ ਵੀ ਕੰਟੈਕਟ ਕਰ ਸਕਦੇ ਹੋ। ਇਨਫੋ ਜਸਟ ਬ੍ਰੋਡਕਾਸਟਿੰਗ .com, ਆਸ਼ਮਿਤਾ ਜਸਟ ਬ੍ਰੋਡਕਾਸਟਿੰਗ .com। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।